ਹਨੇਰੇ ਕਮਰੇ ਵਿੱਚ ਵੇਖਣ ਲਈ ਸਾਨੂੰ ਟਾਰਚ ਦੀ ਲੋੜ ਪੈਂਦੀ ਹੈ। ਬੱਚਿਓ, ਤੁਸੀਂ ਕਦੇ ਸੋਚਿਆ ਹੈ ਕਿ ਟਾਰਚ ਦੇ ਬੱਲਬ ਨੂੰ ਬਿਜਲੀ ਕਿੱਥੋਂ ਮਿਲਦੀ ਹੈ? ਟਾਰਚ ਦੇ ਬੱਲਬ ਨੂੰ ਇਹ ਬਿਜਲੀ ਬਿਜਲਈ ਸੈੱਲ ਤੋਂ ਮਿਲਦੀ ਹੈ। ਬਿਜਲਈ ਸੈੱਲ ਦਾ ਉਪਯੋਗ ਅਲਾਰਮ ਘੜੀ, ਗੁੱਟ ਘੜੀ, ਰੇਡੀਓ, ਕੈਮਰਾ ਅਤੇ ਹੋਰ ਯੰਤਰਾਂ ਵਿੱਚ ਵੀ ਕੀਤਾ ਜਾਂਦਾ ਹੈ। ਬੱਚਿਓ, ਤੁਸੀਂ ਕਦੇ ਦੀਵਾਰ ਘੜੀ ਵਿੱਚ ਪੈਣ ਵਾਲੇ ਸੈੱਲ ਨੂੰ ਵੇਖਿਆ ਹੈ? ਤੁਸੀਂ ਵੇਖਿਆ ਹੋਵੇਗਾ ਕਿ ਇਸ ਦੇ ਇੱਕ ਪਾਸੇ ਧਾਤੂ ਦੀ ਟੋਪੀ ਅਤੇ ਦੂਸਰੇ ਪਾਸੇ ਧਾਤੂ ਦੀ ਗੋਲਾਕਾਰ ਡਿਸਕ ਹੁੰਦੀ ਹੈ। ਬਿਜਲੀ ਸੈੱਲ ਵਿੱਚ ਧਾਤੂ ਦੀ ਟੋਪੀ ਧਨਾਤਮਕ ਸਿਰਾ ਯਾਨੀ ਕਿ ਪੋਜ਼ਿਟਿਵ ਅਤੇ ਧਾਤੂ ਦੀ ਡਿਸਕ ਰਿਣਾਤਮਕ ਸਿਰਾ ਯਾਨੀ ਕਿ ਨੈਗੇਟਿਵ ਪੋਲ ਕਹਾਉਂਦੀ ਹੈ। ਬਿਜਲੀ ਸੈੱਲ ਵਿੱਚ ਜਮ੍ਹਾਂ ਕੀਤੇ ਰਸਾਇਣਿਕ ਪਦਾਰਥਾਂ ਤੋਂ ਸੈੱਲ ਬਿਜਲੀ ਪੈਦਾ ਕਰਦਾ ਹੈ, ਪਰ ਜਦੋਂ ਬਿਜਲੀ ਸੈੱਲ ਵਿੱਚ ਜਮ੍ਹਾਂ ਕੀਤੇ ਇਹ ਰਸਾਇਣਿਕ ਪਦਾਰਥਾਂ ਦੀ ਵਰਤੋਂ ਹੋ ਜਾਂਦੀ ਹੈ ਤਾਂ ਇਹ ਸੈੱਲ ਬਿਜਲੀ ਪੈਦਾ ਕਰਨਾ ਬੰਦ ਕਰ ਦਿੰਦਾ ਹੈ। ਫੇਰ ਸਾਨੂੰ ਇਸ ਬਿਜਲੀ ਸੈੱਲ ਨੂੰ ਇੱਕ ਨਵੇਂ ਸੈੱਲ ਨਾਲ ਬਦਲਣਾ ਪੈਂਦਾ ਹੈ।